ਫੁਲਵਾੜੀ ਪਬਲਿਕ ਸਕੂਲ ਲੋਹੀਆਂ ਖਾਸ, ਜੋ ਕਿ ਸਕੂਲ ਦੀ ਡਾਇਰੈਕਟਰ ਐਜੂਕੇਸ਼ਨ ਮੈਡਮ ਗੁਰਬਖਸ਼ ਕੌਰ ਜੋਸਨ ਜੀ ਨੇ ਇਲਾਕੇ ਦੇ ਬੱਚਿਆਂ ਨੂੰ ਉਚੇਰੀ ਵਿਦਿਆ ਪ੍ਰਦਾਨ ਕਰਨ ਦੇ ਮਕਸਦ ਨਾਲ 1990 ਵਿੱਚ ਸ਼ੁਰੂ ਕੀਤਾ ਸੀ, ਜੋ ਅੱਜ ਮੌਜੂਦਾ ਸਮੇਂ ਅੰਦਰ ਮੈਨੇਜਰ ਸਰਦਾਰ ਜਸਬੀਰ ਸਿੰਘ ਜੋਸਨ ਅਤੇ ਡਾਇਰੈਕਟਰ ਐਜੂਕੇਸ਼ਨ ਮੈਡਮ ਗੁਰਬਖਸ਼ ਕੌਰ ਜੋਸਨ ਜੀ ਦੇ ਅਣਥਕ ਯਤਨਾਂ ਸਦਕਾ ਪ੍ਰਿੰਸੀਪਲ ਸਰਦਾਰ ਲਖਬੀਰ ਸਿੰਘ ਜੀ ਵੱਲੋਂ ਸਕੂਲ ਦੇ ਸਮੂਹ ਸਟਾਫ ਦੇ ਯੋਗਦਾਨ ਸਦਕਾ ਪੇਂਡੂ ਖੇਤਰ ਦੇ ਬੱਚਿਆਂ ਨੂੰ ਸਸਤੀ ਤੇ ਉਚੇਰੀ ਵਿਦਿਆ ਪ੍ਰਦਾਨ ਕਰ ਆਤਮ ਨਿਰਭਰ ਬਣਾਉਣ ਵਿੱਚ ਆਪਣਾ ਅਹਿਮ ਯੋਗਦਾਨ ਪਾ ਰਿਹਾ ਹੈ। ਫੁਲਵਾੜੀ ਸਕੂਲ ਲੋਹੀਆਂ ਖਾਸ ਦੇ ਅਨੇਕਾਂ ਹੀ ਵਿਦਿਆਰਥੀ ਮੌਜੂਦਾ ਸਮੇਂ ਅੰਦਰ ਆਪਣੀਆਂ ਸੇਵਾਵਾਂ ਸਮਾਜ ਨੂੰ ਪ੍ਰਦਾਨ ਕਰ ਰਹੇ ਹਨ, ਜਿਸ ਦਾ ਸਿਰਾ ਸਕੂਲ ਦੇ ਮਿਹਨਤੀ ਸਟਾਫ ਤੇ ਸਮੂਹ ਮੈਨੇਜਮੈਂਟ ਨੂੰ ਜਾਂਦਾ ਹੈ, ਜਿੱਥੇ ਸਮੇਂ ਦੀ ਲੋੜ ਨੂੰ ਮੁੱਖ ਰੱਖਦੇ ਹੋਏ ਹਰ ਸੁਵਿਧਾ ਮੁਹੱਈਆ ਕਰਵਾਈ ਜਾਂਦੀ ਹੈ, ਜਿਵੇਂ ਸਮਾਰਟ ਕਲਾਸਿਸ, ਪਲੇਗਰਾਊਂਡ, ਕੰਪਿਊਟਰ ਲੈਬ, ਸਾਇੰਸ ਲੈਬ, ਸਾਫ਼ ਸੁਥਰਾ ਵਾਤਾਵਰਣ, ਟਰਾਂਸਪੋਰਟ ਅਤੇ ਇਸ ਦੇ ਨਾਲ ਨਾਲ ਬੱਚਿਆਂ ਨੂੰ ਸਮੇਂ ਸਮੇਂ ਤੇ ਵੱਖ ਵੱਖ ਗਤੀਵਿਧੀਆਂ ਨਾਲ ਜੋੜਿਆ ਜਾਂਦਾ ਹੈ ਤਾਂ ਕਿ ਉਹਨਾਂ ਦਾ ਬਹੁਪੱਖੀ ਵਿਕਾਸ ਹੋ ਸਕੇ, ਜਿਸ ਦੇ ਚੱਲਦੇ ਪਿਛਲੇ ਦਿਨੀ ਪੰਜਾਬੀ ਸਾਹਿਤ ਦੇ ਮਹਾਨ ਕਵੀ ਪਾਸ਼ ਦੇ ਜਨਮ ਦਿਵਸ ਦੇ ਮੌਕੇ ਤੇ ਸਕੂਲ ਮੈਨੇਜਮੈਂਟ ਵੱਲੋਂ ਕਵੀ ਦਿਵਸ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ, ਜਿਸ ਦਰਮਿਆਨ ਸਕੂਲ ਦੇ ਵਿਦਿਆਰਥੀਆਂ ਨੇ ਆਪਣੀਆਂ ਕਵਿਤਾਵਾਂ ਪੇਸ਼ ਕੀਤੀਆਂ। ਸ਼ਰਮ ਕੀ ਲੂਟ ਸਬਸੇ ਖਤਰਨਾਕ ਨਹੀਂ ਹੋਤੀ, ਅਰੇ ਸ਼ਰਮ ਕੀ ਲੂਟ ਸਬਸੇ ਖਤਰਨਾਕ ਨਹੀਂ ਹੋਤੀ, ਗੁਦਾਵੀ ਲੋਕ ਕੀ ਮਿੱਟੀ ਸਬਸੇ ਖਤਰਨਾਕ ਨਹੀਂ ਹੋਤੀ, ਪੁਲਿਸ ਕੀ ਮਾਰ ਸਬਸੇ ਖਤਰਨਾਕ ਨਹੀਂ ਹੋਤੀ, ਬੈਠੇ ਸੋਏ ਪਕੜੇ ਜਾਣਾ ਬੁਰਾ ਤੋ ਹੈ, ਬੈਠੇ ਸੋਏ ਪਕੜੇ ਜਾਣਾ ਬੁਰਾ ਤੋ ਹੈ, ਸਹਿਮੀ ਸੀ ਚੁੱਪ ਮੇ ਜਕੜੇ ਜਾਣਾ ਬੁਰਾ ਤੋ ਹੈ, ਪਰ ਸਬਸੇ ਖਤਰਨਾਕ ਨਹੀਂ ਹੋਤਾ, ਕਪਟ ਕੇ ਸ਼ੋਰ ਮੇ ਸਹੀ ਹੋਤੇ ਹੋਏ ਵੀ ਦਬ ਜਾਣਾ ਬੁਰਾ ਤੋ ਹੈ, ਕਿਸੀ ਜੁਗਨੂ ਕੀ ਲੋ ਮੇ ਪੜਨੇ ਲਗ ਜਾਣਾ ਬੁਰਾ ਤੋ ਹੈ, ਬੀਚ ਕਾ ਜੇਵਰ ਬਸ ਵਕਤ ਕਾਟ ਲੈਣਾ ਬੁਰਾ ਤੋ ਹੈ, ਲੇਕਿਨ ਸਬਸੇ ਖਤਰਨਾਕ ਨਹੀਂ ਹੋਤਾ, ਲੇਕਿਨ ਸਬਸੇ ਖਤਰਨਾਕ ਨਹੀਂ ਹੋਤਾ, ਸਬਸੇ ਖਤਰਨਾਕ ਹੋਤਾ ਹੈ ਮੁਰਦਾ ਸ਼ਾਂਤੀ ਸੇ ਬਰ ਜਾਣਾ, ਨਾ ਹੋਣਾ ਤੜਕ ਕਾ ਸਬ ਕੁਛ ਸਹਿਨ ਕਰ ਜਾਣਾ, ਘਰ ਸੇ ਨਿਕਲਣਾ ਕਾਮ ਪਰ ਔਰ ਕਾਮ ਸੇ ਘਰ ਆਣਾ, ਅਰੇ ਸਬਸੇ ਖਤਰਨਾਕ ਹੋਤਾ ਹੈ ਹਮਾਰੇ ਸਪਨੋ ਕਾ ਮਰ ਜਾਣਾ। ਮਾਇਨੀ ਅਣ ਜੰਮੀ ਤੀਨੂੰ ਆਪਣੇ ਨਾਲੋਂ ਵਿਛੜੇ ਜੀਨੂੰ, ਜਾਂਦੀ ਵਾਰੀ ਮਾਇਨੀ, ਜਾਂਦੀ ਵਾਰੀ ਮਾਇਨੀ ਕਲੋਰੀ ਦੇ ਦੇ, ਬਾਬਲ ਤੋਂ ਭਾਵੇਂ ਚੋਰੀ ਨੀ ਕਲੋਰੀ ਦੇ ਦੇ, ਬਾਬਲ ਤੋਂ ਭਾਵੇਂ ਚੋਰੀ ਨੀ ਕਲੋਰੀ ਦੇ ਦੇ। ਸਾਨੂੰ ਘੂਰ ਘੂਰ ਵੇਖਦੇ ਹਨੇਰੇ, ਜਦੋਂ ਵੀ ਅਸਾਂ ਹੱਕ ਮੰਗਿਆ, ਪੈਰ ਚੁੱਕ ਚੁੱਕ ਵੇਖਦੇ ਬਨੇਰੇ, ਜਦੋਂ ਵੀ ਅਸਾਂ ਹੱਕ ਮੰਗਿਆ, ਦੇਸ਼ ਦਾ ਪਿਆਰ ਨਾ ਵਿਦੇਸ਼ੀਆਂ ਤੋਂ ਸਿੱਖਿਆ, ਰੋਸ਼ਨੀ ਦੇ ਗੀਤ ਕਦੇ ਮੰਗਦੇ ਨਾ ਭਿੱਖਿਆ, ਸਾਡੇ ਸੁਪਨੇ ਆਕਾਸ਼ ਤੋਂ ਉਚੇਰੇ, ਜਦੋਂ ਵੀ ਅਸਾਂ ਹੱਕ ਮੰਗਿਆ। ਪੈਰਾਂ ਦੀਏ ਮਿੱਟੀਏ ਪਹਾੜ ਬਣ ਜਾਈ, ਕਖਾਲੀਏ ਕੁੱਲੀਏ ਮੀਨਾਰ ਬਣ ਜਾਈ, ਪੈਰਾਂ ਦੀਏ ਮਿੱਟੀਏ ਪਹਾੜ ਬਣ ਜਾਈ, ਕੱਖਾਂ ਦੀਏ ਕੁੱਲੀਏ ਮੀਨਾਰ ਬਣ ਜਾਈ, ਆਪਣੀ ਕਮਾਈ ਸਾਂਭ ਰੱਖਣੀ ਕਿਰਤੀ ਦੀਏ ਕੁੱਲੀਏ, ਲੱਖ ਲੱਖ ਦਾ ਏ ਤੇਰਾ ਕੱਖ ਨੀ ਕਿਰਤੀ ਦੀਏ ਕੁੱਲੀਏ, ਲੱਖ ਲੱਖ ਦਾ ਏ ਤੇਰਾ ਕੱਖ ਨੀ ਕਿਰਤੀ ਦੀਏ ਕੁੱਲੀਏ। ਜ਼ਿੰਦਗੀ ਤੋਂ ਮੌਤ ਤਾਈ ਹੁੰਦੇ ਬੜੇ ਚੌਰਾਹੇ, ਜ਼ਿੰਦਗੀ ਤੋਂ ਮੌਤ ਤਾਈ ਹੁੰਦੇ ਬੜੇ ਚੌਰਾਹੇ, ਜਿਸ ਦਾ ਬੰਦ ਬਿਖੜਾ ਉਸੇ ਹੀ ਨਾਲ ਜਾਇਓ, ਮੇਰੀ ਮੌਤ ਦੇ ਨਾ ਰੋਇਓ, ਮੇਰੀ ਸੋਚ ਨੂੰ ਬਚਾਇਓ, ਮੇਰੀ ਮੌਤ ਦੇ ਨਾ ਰੋਇਓ, ਮੇਰੀ ਸੋਚ ਨੂੰ ਦੇਖਦੇ ਹਾਂ। ਇਹਨਾਂ ਸਭ ਬਾਰੇ ਡਾਇਰੈਕਟਰ ਐਜੂਕੇਸ਼ਨ ਮੈਡਮ ਗੁਰਬਖਸ਼ ਕੌਰ ਜੋਸਨ ਜੀ ਅਤੇ ਮੈਨੇਜਰ ਸਰਦਾਰ ਜਸਬੀਰ ਸਿੰਘ ਜੋਸਨ ਜੀ ਦਾ ਕੀ ਕਹਿਣਾ ਹੈ। ਮੈਂ ਜਗੀਰ ਜੋਸਨ, ਮੁੱਢਲੇ ਰੂਪ ਦੇ ਵਿੱਚ ਮੈਂ ਪੰਜਾਬੀ ਦਾ ਰਾਈਟਰ ਹਾਂ, ਪੰਜਾਬੀ ਵਿੱਚ ਮੈਂ ਕਵਿਤਾ ਨਾਟਕ ਲਿਖਦਾ ਵਾਂ। ਸਕੂਲ ਜਿਹੜਾ ਹੈ ਮੇਰੀ ਧਰਮ ਪਤਨੀ ਸ਼੍ਰੀਮਤੀ ਗੁਰਬਖਸ਼ ਕੌਰ ਨੇ 1990 ਈਸਵੀ ਸ਼ੁਰੂ ਕੀਤਾ ਸੀ, ਅਤੇ ਅੱਜ ਕੱਲ੍ਹ ਸਾਡੇ ਕੋਲ ਜਿਹੜਾ ਹੈ
ਫੁਲਵਾੜੀ ਪਬਲਿਕ ਸੈਕੰਡਰੀ ਸਕੂਲ ਦੇ ਵਿੱਚ ਕਮਰਸ, ਆਰਟਸ, ਮੈਡੀਕਲ, ਨੋਨ ਮੈਡੀਕਲ ਦੇ ਕੋਰਸ ਜਿਹੜੇ ਹੈ ਚੱਲ ਰਹੇ ਨੇ। ਇਸ ਤੋਂ ਇਲਾਵਾ ਕੁਝ ਇੱਕ ਵੋਕੇਸ਼ਨਲ ਕੋਰਸ ਜਿਹੜੇ ਨੇ ਸਾਡੇ ਕੋਲ ਨੈਸ਼ਨਲ ਇੰਸਟੀਚਿਊਟ ਆਫ ਓਪਨ ਸਕੂਲ ਵੱਲੋਂ ਜਿਹੜੇ ਹੈ ਉਹ ਵੀ ਚੱਲ ਰਹੇ ਨੇ। ਐਜੂਕੇਸ਼ਨ ਦਾ ਸਾਰਾ ਪ੍ਰਬੰਧ ਜਿਹੜੀ ਹੈ ਮੇਰੀ ਧਰਮ ਪਤਨੀ ਸ਼੍ਰੀਮਤੀ ਗੁਰਬਖਸ਼ ਕੌਰ ਜਿਹੜੇ ਜੋਸਨ ਜਿਹੜੇ ਕਿ ਸਕੂਲ ਦੇ ਡਾਇਰੈਕਟਰ ਐਜੂਕੇਸ਼ਨ ਨੇ ਉਹ ਵੇਖਦੇ ਨੇ, ਅਤੇ ਬਾਕੀ ਦੇ ਜਿਹੜੇ ਹੈ ਮੈਨੇਜਮੈਂਟ ਦਾ ਜਿੰਨਾ ਪ੍ਰਬੰਧ ਹੈ ਉਹ ਸਾਰਾ ਮੈਂ ਕਰ ਰਿਹਾ, ਬਾਕੀ ਆਪਣੇ ਸਾਥੀਆਂ ਨਾਲ ਰਲ ਕੇ। ਅਤੇ ਸਰ ਜਿਹੜੀ ਤੁਹਾਡੀ ਸੰਸਥਾ ਹੈ ਕਾਫੀ ਪ੍ਰਾਪਤੀਆਂ ਰਹੀਆਂ ਨੇ ਬੱਚਿਆਂ ਦੀਆਂ ਵਿੱਦਿਆ ਦੇ ਖੇਤਰ ਦੇ ਵਿੱਚ, ਚਾਹੇ ਗੱਲ ਕਰੀਏ ਚਾਹੇ ਖੇਡਾਂ ਦੇ ਖੇਤਰ ਦੇ ਵਿੱਚ ਗੱਲ ਕਰੀਏ, ਉਹਨਾਂ ਬਾਰੇ ਥੋੜ੍ਹਾ ਸਮਝਿਓ। ਥੋੜ੍ਹੇ ਸਮੇਂ ਦੇ ਵਿੱਚ ਜਿਹੜੀਆਂ ਆਪਣੇ ਸਕੂਲ ਦੀਆਂ ਪ੍ਰਾਪਤੀਆਂ ਕਰਨੀਆਂ ਜਿਹੜੀਆਂ ਜ਼ਿਕਰ ਕਰਨਾ ਬਹੁਤ ਮੁਸ਼ਕਲ ਹੈਗਾ, ਇਹ ਲੰਮੀ ਚੌੜੀ ਲਿਸਟ ਹੈ, ਸਾਡੇ ਪਿਛਲੇ 28 ਸਾਲ ਦੀ ਹਿਸਟਰੀ ਹੈ ਸਕੂਲ ਦੀ। ਸਾਡੇ ਹਰ ਫੀਲਡ ਦੇ ਵਿੱਚ ਜੇ ਆਪਾਂ ਕਲਾ ਦੀ ਗੱਲ ਕਰਦੇ ਹਾਂ ਤਾਂ ਸਾਡੇ ਬੱਚੇ ਹਰ ਸਾਲ ਦੇਸ਼ ਭਗਤ ਯਾਦਗਾਰ ਹਾਲ ਜਲੰਧਰ ਦੇ ਵਿਖੇ ਨਾਟਕ ਦੀਆਂ ਅਤੇ ਕੋਰੀਓਗ੍ਰਾਫੀਆਂ ਦੀਆਂ ਪੇਸ਼ਕਾਰੀਆਂ ਪਿਛਲੇ 20-22 ਸਾਲ ਤੋਂ ਕਰ ਰਹੇ ਨੇ। ਸਾਡੇ ਬੱਚੇ ਆਪਣੇ ਵੱਲੋਂ ਫੰਡ ਵੀ ਇਕੱਠਾ ਕਰਕੇ ਉਹਨਾਂ ਸ਼ਹੀਦਾਂ ਦੀ ਯਾਦ ਵਿੱਚ ਉੱਥੇ ਜਾ ਕੇ ਦੇ ਕੇ ਆਉਂਦੇ ਨੇ। ਇਸ ਤੋਂ ਇਲਾਵਾ ਜਿਹੜਾ ਹੈ 15 ਅਗਸਤ ਅਤੇ 26 ਜਨਵਰੀ ਦੇ ਜਿਹੜੇ ਸਾਡੇ ਸਬ ਡਿਵੀਜ਼ਨਲ ਪੱਧਰ 'ਤੇ ਪ੍ਰੋਗਰਾਮ ਹੁੰਦੇ ਆ ਸ਼ਾਹਕੋਟ ਦੇ ਵਿੱਚ, ਉੱਥੇ ਸਾਡੇ ਬੱਚੇ ਜਿਹੜੇ ਨੇ ਅਗਵਾਈ ਕਰਦੇ ਨੇ ਉਸ ਉਹਨਾਂ ਪ੍ਰੋਗਰਾਮਾਂ ਦੇ ਵਿੱਚ ਕਲਚਰਲ ਐਕਟੀਵਿਟੀਜ਼ ਦੀ ਅਤੇ ਪਰੇਡ ਦੀ। ਇਹਦੇ ਨਾਲ ਨਾਲ ਜੇ ਗੱਲ ਕਰੀਏ ਫੈਸਿਲਿਟੀਜ਼ ਦੀ, ਕਿਹੜੀਆਂ ਕਿਹੜੀਆਂ ਸਹੂਲਤਾਂ ਤੁਸੀਂ ਫੈਸਿਲਿਟੀਜ਼ ਪ੍ਰੋਵਾਈਡ ਕਰ ਰਹੇ ਹੋ? ਸਕੂਲ ਦੇ ਵਿੱਚ ਸਾਡੇ ਕੋਲ ਜਿਹੜੀਆਂ ਇਹ ਸਾਇੰਸ ਦੀਆਂ ਬਹੁਤ ਵਧੀਆ ਲੈਬਸ ਨੇ, ਕੰਪਿਊਟਰ ਲੈਬਸ ਨੇ ਸਾਡੇ ਕੋਲ ਜਿਹੜੇ ਹੈਗੇ ਹੈ, ਡਿਜੀਟਲ ਰੂਮਸ ਵਗੈਰਾ ਬਣੇ ਹੋਏ ਨੇ, ਟਰਾਂਸਪੋਰਟ ਦੀ ਸਾਡੀ ਫੈਸਿਲਿਟੀਜ਼ ਹੈਗੀ ਹੈ, ਬੱਚਿਆਂ ਨੂੰ ਘਰੋਂ ਤੋਂ ਲਿਆ ਕੇ ਵਾਪਸ ਕਰਨ ਛੱਡਣ ਦਾ ਪ੍ਰਬੰਧ ਹੈਗਾ ਹੈ। ਬਹੁਤ ਵੱਡੀਆਂ ਸਾਡੇ ਕੋਲ ਗਰਾਊਂਡਾਂ ਨੇ, ਕ੍ਰਿਕਟ ਦੀ ਗਰਾਊਂਡ ਜਿਹੜੀ ਹੈ ਸਾਡੇ ਮਹਿਲ ਡਿਸਟ੍ਰਿਕਟ ਜਲੰਧਰ ਦੇ ਵਿੱਚ ਕਿਸੇ ਸਕੂਲ ਦੇ ਵਿੱਚ ਨਹੀਂ ਹੋਏਗੀ ਜਿਹੋ ਜਿਹੀ ਕ੍ਰਿਕਟ ਦੀ ਪਿੱਚ ਜਿਹੜੀ ਹੈ, ਸਾਡੀ ਜਿਹੜੀ ਨੈਸ਼ਨਲ ਪੱਧਰ ਦੇ ਜੋ ਮਿਆਰ ਨੇ ਉਹਨਾਂ ਅਨੁਸਾਰ ਬਣਾਈ ਗਈ ਹੈ। ਮੈਂ ਗੁਰਬਖਸ਼ ਕੌਰ, MA ਪੰਜਾਬੀ ਔਰ BED ਕੀਤੀ ਹੋਈ ਹੈ, ਨਾਲੇ ਮੇਰਾ ਇੱਕ ਡਿਪਲੋਮਾ ਹੈਗਾ ਵਾ। ਮੈਡਮ, ਜਦੋਂ ਇਹ ਤੁਸੀਂ ਸਕੂਲ ਸ਼ੁਰੂ ਕੀਤਾ, ਕਿਸ ਮਕਸਦ ਦੇ ਨਾਲ ਸ਼ੁਰੂ ਕੀਤਾ ਸੀ? ਸਾਡਾ ਮਕਸਦ ਸੀ ਬੱਚਿਆਂ ਨੂੰ ਚੰਗੀ ਸ਼ਿਕਸ਼ਾ ਦਿੱਤੀ ਜਾਵੇ। ਪੇਂਡੂ ਏਰੀਆ ਸੀਗਾ, ਇੱਧਰ ਸਕੂਲ ਹੈ ਨਹੀਂ ਸੀ ਜਦੋਂ ਇਹ ਸਟਾਰਟ ਕੀਤਾ ਨਾ, ਇੱਕ ਸਾਡੇ ਇਕੱਲਾ ਸਕੂਲ ਸੀਗਾ ਇੰਗਲਿਸ਼ ਮੀਡੀਅਮ ਜਿਹੜਾ ਸੀਗਾ, ਅਤੇ ਬੱਚੇ ਸਿਰਫ ਫਸਟ ਈਅਰ ਦੇ ਵਿੱਚ ਸਾਡੇ ਕੋਲ 100 ਬੱਚਾ ਸੀ ਸਾਰਾ। ਅਤੇ ਇਸ ਵੇਲੇ ਕਿੰਨੇ ਵਿਦਿਆਰਥੀ ਨੇ ਜਿਹੜੇ ਤੁਹਾਡੇ ਕੋਲ ਇੱਥੇ ਵਿੱਦਿਆ ਪ੍ਰਾਪਤ ਕਰ ਰਹੇ ਹੋ? ਇਸ ਸਾਲ ਸਾਡੇ ਕੋਲ 900 ਬੱਚਾ ਤਕਰੀਬਨ ਹੈਗਾ ਇਸ ਸਾਲ ਜਿਹੜੇ ਸਾਡੇ ਕੋਲ ਵਿੱਦਿਆ ਪ੍ਰਾਪਤ ਕਰ ਰਹੇ। ਕਿੰਨਾਂ ਚੀਜ਼ਾਂ ਦਾ ਤੁਸੀਂ ਖਾਸ ਧਿਆਨ ਰੱਖਦੇ ਹੋ ਕਿ ਤਾਂ ਕਿ ਜਿਹੜੇ ਬੱਚੇ ਨੇ ਉਹ ਉੱਭਰ ਕੇ ਸਾਹਮਣੇ ਆ ਸਕਣ? ਸਾਡੀ ਕੋਸ਼ਿਸ਼ ਹੁੰਦੀ ਉਹਨਾਂ ਦਾ ਫਿਜੀਕਲੀ ਵੀ ਵਿਕਾਸ ਹੋਵੇ, ਸਰੀਰਕ ਤੌਰ 'ਤੇ ਵੀ ਔਰ ਬੌਧਿਕ ਤੌਰ 'ਤੇ ਵੀ ਹੋਵੇ, ਬੱਚਿਆਂ ਦਾ ਮਾਨਸਿਕ ਵਿਕਾਸ ਜਿਹੜਾ ਉਹ ਵੀ ਹੋਵੇ। ਜਦੋਂ ਤੁਸੀਂ ਆਪਣੇ ਇੱਥੇ ਟੀਚਰ ਅਪੁਆਇੰਟ ਕਰਦੇ ਹੋ, ਕਿੰਨਾਂ ਚੀਜ਼ਾਂ ਦਾ ਕਿੰਨਾਂ ਗੱਲਾਂ ਦਾ ਖਾਸ ਧਿਆਨ ਰੱਖਦੇ ਹੋ ਕਿ ਤਾਂ ਕਿ ਜਿਹੜਾ ਬੱਚੇ ਆ ਉਹਨਾਂ ਦੇ ਭਵਿੱਖ ਦੇ ਨਾਲ ਕਿਸੇ ਤਰ੍ਹਾਂ ਦੀ ਕੋਈ ਅਣਗਹਿਲੀ ਨਾ ਬਚ ਜਾਵੇ? ਤਾਂ ਸਾਡੀ ਕੋਸ਼ਿਸ਼ ਹੁੰਦੀ ਟੀਚਰ ਜਿਹੜਾ ਵੈਲ ਕੁਆਲੀਫਾਈਡ ਹੋਵੇ, ਔਰ ਇਹ ਨਾ ਹੋਵੇ ਟੀਚਰ ਜਿਹੜਾ ਜ਼ਿਆਦਾ ਨਹੀਂ ਪੜ੍ਹਿਆ ਹੋਇਆ ਜਾਂ ਉਹ ਬੱਚਿਆਂ ਨੂੰ ਕਰਵਾ ਨਹੀਂ ਸਕਦਾ। ਅਸੀਂ ਉਹੀ ਟੀਚਰ ਅਪੁਆਇੰਟ ਕਰੀਦਾ, ਸਭ ਤੋਂ ਪਹਿਲਾਂ ਉਹਨੇ ਵੀ ਇੱਥੇ ਇੰਟਰਵਿਊ ਲਈ ਜਾਂਦੀ ਹੈ, ਉਹੀ ਟੀਚਰ ਅਪੁਆਇੰਟ ਕਰੀਦਾ ਵਾ ਜਿਹੜਾ ਬੱਚਿਆਂ ਦੇ ਯੋਗ ਹੈਗਾ। ਅਤੇ ਇਸਦੇ ਨਾਲ ਨਾਲ ਮੈਡਮ ਜੇ ਆਪਾਂ ਗੱਲ ਕਰੀਏ, ਤਕਰੀਬਨ ਰੂਰਲ ਏਰੀਆ ਪੈ ਜਾਂਦਾ, ਪੇਂਡੂ ਖੇਤਰ ਹੈ, ਕਾਫੀ ਬੱਚੇ ਐਸੇ ਹੋਣਗੇ ਜਿਹੜੇ ਫੀਸਾਂ ਵੀ ਨਹੀਂ ਅਫੋਰਡ ਕਰ ਸਕਦੇ ਜਿਹਨਾਂ ਦੇ ਪੇਰੈਂਟਸ, ਉਹਨਾਂ ਵਾਸਤੇ ਤੁਸੀਂ ਕਿਸ ਤਰੀਕੇ ਦੀ ਫੈਸਿਲਿਟੀਜ਼ ਵਗੈਰਾ ਪ੍ਰੋਵਾਈਡ ਕਰਦੇ ਹੋ? ਬਹੁਤ ਸਾਰੇ ਬੱਚੇ ਸਾਡੇ ਕੋਲ ਫ੍ਰੀ ਪੜ੍ਹਦੇ ਆ ਇਸ ਟਾਈਮ, ਜਿਹੜੇ ਬਿਲਕੁਲ ਹੀ ਗਰੀਬੀ ਦਾਅਵੇ ਦੇ ਵਿੱਚ ਪੜ੍ਹਾਉਂਦੇ ਆ, ਜ਼ਿਆਦਾ ਉਹ ਪੇ ਨਹੀਂ ਕਰ ਸਕਦੇ, ਉਹਨਾਂ ਨਾਲ ਸਾਡੀ ਕੋਸ਼ਿਸ਼ ਹੁੰਦੀ ਇਕੱਲੀ ਫੀਸ ਦੇ ਨਾਲ ਹੀ ਬੱਚਿਆਂ ਨੂੰ ਪੜ੍ਹਾਇਆ ਜਾਂਦਾ। ਅਤੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਤੁਹਾਡੀ ਕੋਸ਼ਿਸ਼ ਹੋਏਗੀ, ਕਿਵੇਂ ਇਸ ਸੰਸਥਾ ਨੂੰ ਤੁਸੀਂ ਹੋਰ ਅਪਲਿਫਟ ਕਰਨਾ ਚਾਹੋਗੇ? ਅਸੀਂ ਕੋਸ਼ਿਸ਼ ਕਰਾਂਗੇ ਬਹੁਤ ਅੱਗੇ ਲੈ ਕੇ ਜਾਵਾਂਗੇ, ਸਾਡੇ ਬੱਚੇ ਜਿਹੜੇ ਚੰਗੀਆਂ ਪੋਸਟਾਂ 'ਤੇ ਹੋਣ ਇਨ ਫਿਊਚਰ। ਪਹਿਲਾਂ ਵੀ ਹੈਗੇ ਨੇ ਬੱਚੇ ਕਾਫੀ ਜਿਹੜੇ, ਕੋਈ ਬੱਚੇ ਬਾਹਰ ਸੈਟਲ ਹੋ ਗਏ ਨੇ, ਕੋਈ ਚੰਗੀਆਂ ਪੋਸਟਾਂ ਜਿਹੜੇ ਉਹ ਸੈਟਲ।